ਉਸ ਚੜਨਾ ਨਾ चाक नंबर 170 डब डिस्ट्रिक्ट तहसील जिला जांग। यहाँ पर खजूर की बहुत अच्छी वैरायटी आपको मिलेगी, हलावी। ये भाई साहब आप देख सकते हैं अभी नए खजूर के दरख्त पर चढ़ कर वो मजीद जो है ना खजूर उठा रहे हैं। ये आप देख सकते हैं कैसे खजूर के दरख्त पर वो आसानी से चढ़ रहे हैं रस्से की मदद से। ये तकरीबन कितने मण है? एक मण है। अच्छा, एक मण। हाँ, नाम मेरे ममन रमजान है जी। कारोबार मेरा ये खजूर दा है जी। बचपन तो जी 320 रुपये जनाब तो मैं ठेकेदारी करनी शुरू की थी। अच्छा, 80 रुपये किलो ये खजूर बिक दिया जो मैं ठेकेदारी करने लगा। अच्छा, 400 हो गया। 50 साल मैं इहदा काम कर चुका ठेकेदारी का जी। तजर्बा ही है माशाल्लाह जी। ठेका ही जेड़ा कुराड़ा आ गया, कूला आ गया, वो ले लिया। अच्छा, बोली च आ गया तां लिया, जे बस मालिक दे दिता तां ले लिया जी। बाकी रह गई गल की अपने हल दे अगर फरोख्त करा जी। जे अल्लाह ताला मौसम सही देवे जी ਤਾਂ ਸਾਨੂੰ ਖਜੂਰ ਦਾ ਸੁਨਤ ਕਰਕੇ ਤੇ ਕੰਮ ਕਰੀਏ ਤੇ ਘਾਟਾ ਪੰਦਾ ਨਾ। ਅੱਛਾ, ਜਿਹੜਾ ਇੱਕ ਉਹ ਚੋਚ ਲਾਠੀਆਂ ਬਣਾਈਏ ਤੇ ਮੁੜੋ ਗੱਲਾਂ ਤੇ। ਅੱਛਾ, ਬਾਰਿਸ਼ ਦਾ ਨੁਕਸਾਨ ਹੁੰਦਾ? ਬਾਰਿਸ਼ ਦਾ ਨੁਕਸਾਨ ਹੁੰਦਾ ਜਦੋਂ ਖਜੂਰ ਪੱਕ ਜਾਵੇ। ਅੱਛਾ, ਜੇਠ ਦੀ ਬਾਰਿਸ਼ ਹਾੜ ਦੀ ਆਧੀ ਟਾਈਮ ਬਾਰਿਸ਼ ਇਹਨੂੰ ਕੁਝ ਨਹੀਂ ਆਉਂਦੀ। ਬਾਰਿਸ਼ ਦਾ ਨੁਕਸਾਨ ਹੈ? ਹਾਂ, ਨੁਕਸਾਨ ਹੁੰਦਾ ਜੇ ਇਸ ਮੌਸਮ ਵਿੱਚ ਆਵੇ ਤਾਂ। ਅੱਛਾ, ਇਸ ਤੋਂ ਜਿਵੇਂ ਹੁਣ ਮਤਲਬ ਹੁਣ ਟਾਈਮ ਹੈ ਜੀ, ਇਸ ਬਾਰਿਸ਼ ਆਵੇ ਸਾਡਾ ਨੁਕਸਾਨ ਹੈ। ਸਹੀ। ਇਸ ਸਾਲ ਕਿਤਨੇ ਠੇਕਾ ਲਿਆ ਨੇ? ਕਿਤਨੇ ਆਜ਼ਾਦ? 23 ਲੱਖ ਦਾ। 23 ਲੱਖ ਦਾ ਠੇਕਾ ਨਹੀਂ, 23 ਲੱਖ ਦਾ। ਇਸ ਤੋਂ ਅੱਗਾ ਜਿਹੜੇ ਹਨ ਮਤਲਬ ਇਹ ਟੋਟਾ ਇੱਕ 4.5 ਲੱਖ ਦਾ। ਸਹੀ। ਇੱਕ 40 ਦਾ। ਅੱਛਾ, ਕਿਤਨੇ ਏਕੜ ਬਾਗ ਦਾ ਤੁਸੀਂ ਠੇਕਾ ਲਿਆ ਖਜੂਰ? ਏਕੜਾਂ ਦੇ ਵਿੱਚ ਕੋਈ ਨਹੀਂ, ਏਕੜਾਂ ਦੇ ਇੱਥੇ ਥੋੜਾ ਬਣਦਾ। ਅੱਛਾ, ਬਾਕੀ ਇਹਦਾ ਸਾਰਾ ਬੰਨਿਆ ਬੁੰਨਿਆ ਤੇ ਲੱਗੋ ਹੈ ਔਰ ਸਾਡਾ ਦੋ ਦਿਨਾਂ ਮਤਲਬ। ਅੱਛਾ, ਕਿੰਨਾ ਹੈ? ਕੋਈ ਇੱਕ ਡਾਕਟਰ ਪਰਵੇਜ਼ ਸਾਹਿਬ ਦਾ ਜਿਹੜਾ ਬਾਗ ਹੈ ਉਹ 7 ਕਿੱਲੇ ਚ ਉਹ ਪੂਰੇ ਰਕਬੇ ਲੱਗੋ ਹੈ। ਅੱਛਾ, ਤੇ ਕਿਤਨੇ ਕਿਸਮ ਦੇ ਖਜੂਰ ਹੈ ਇੱਥੇ? ਸਾਡਾ ਜਿਹੜਾ ਇਹਦੇ ਵਿੱਚ ਇੱਥੇ ਕੋ 5 ਕਿੱਲੇ ਦਾ ਹੈ ਫਰਾਟ ਜਿਹੜਾ ਤਾਲੇ ਚ ਲੱਗੋ ਹੈ ਨਾ ਤੇ ਬਾਕੀ ਬੰਨੇ ਚ ਨਾ। ਅੱਛਾ, ਕਿਤਨੇ ਕਿਸਮ ਦੇ ਖਜੂਰ ਹੈ ਇਸ ਫਾਰਮ ਵਿੱਚ? ਇਹਦੇ ਵਿੱਚ 3 ਕਿਸਮ ਹੈ। ਅੱਛਾ, ਹਲਾਵੀ, ਖਤਰਾਵੀ ਤੇ ਸ਼ਾਮਰਾਮ ਦੇ ਬੋ। ਅੱਛਾ, ਜਿਹੜੇ ਤੁਹਾਡੇ ਪਿੱਛੇ ਖੜੀ ਹੈ ਇਹ ਕਿਹੜੀ ਕਿਸਮ ਦੀ ਹੈ? ਇਹ ਹਲਾਵੀ ਦੀ ਕਲੀ। ਛੇ ਛੋਟੇ ਕੱਦ ਦੀ ਹੁੰਦੀ ਹੈ? ਇਹ ਦਰਮਿਆਨਾ ਕੱਦ ਹੈ, ਤਾਲੀ ਬਚਪਨ ਹੈ ਜਨ। ਅੱਛਾ, ਕੋ ਬੁੱਢਾ ਤਾਂ ਨਹੀਂ? ਸਹੀ। ਤੇ ਜਿਹੜੀ ਹੈ ਹਾਈਟ ਇਹ ਚ ਜ਼ਿਆਦਾ ਮਤਲਬ ਪਿਛਲੇ ਸਾਲ ਕਿੰਨੇ ਦਾ ਠੇਕਾ ਤਕਰੀਬਨ? ਪਿਛਲੇ ਸਾਲ ਇਸ ਦਾ 18 ਲੱਖ ਦਾ।
ਤੇ ਮੁਨਾਫਾ ਕਿੰਨਾ ਹੋਇਆ ਜੀ? ਇਹ ਮੁਨਾਫਾ ਕੋਈ ਠੇਕੇਦਾਰ ਦੱਸਦੇ ਨੇ? ਅੱਛਾ, ਮੁਨਾਫਾ ਕਿੰਨੇ ਠੇਕੇਦਾਰ ਦੱਸਦੇ? ਘਾਟਾ ਦੱਸਦੇ ਨੇ। ਅੱਛਾ, ਹਾਂ ਮੁਨਾਫਾ ਕਿੰਨੇ ਨੇ ਤੇਰੀ ਘਾਟਾ? ਅੱਛਾ, ਤੇ ਇਹ ਹੁਣ ਮਤਲਬ ਇਹ ਜਿਹੜੇ ਨਜ਼ਰ ਆ ਰਹੇ ਨੇ ਕੀ ਇਹਦੇ ਬੱਚੇ ਨੇ? ਕੀ ਇਹ ਜੀ ਔਲਾਦ ਹੈ? ਅੱਛਾ, ਹਾਂ ਇਹਨੂੰ ਨਾਲੋਂ ਮੋੜ ਦੇ ਪਾਟ ਕੇ ਤੇ ਅੱਗਾ ਲਾਈਏ ਤੇ ਉਹ ਬੰਦੇ। ਅੱਛਾ, ਕੋਈ ਇਤਿਆਤ ਨਹੀਂ ਕਰਨੀ ਹੁੰਦੀ? ਆ ਦਿਨ ਪਾਣੀ ਦਾ ਕੋਈ ਬੁਲਬੁਲਾ ਹੁੰਦਾ ਅਗਰ ਉਹ ਗਲਤ ਕਰਨ ਦੇ ਨਾਲ ਸਿਰਫ ਇਹ ਹੁੰਦਾ ਕਿ ਅੱਛਾ ਮਤਲਬ ਇਤਿਹਾਰ ਨਾਲ ਪੜ੍ਹਨਾ ਪੈਂਦਾ ਬਈ ਝਾੜਾ ਲੁੱਟਿਆ ਚਲੋ ਪੜ ਲਿਆ ਸਹੀ। ਹਾਂ ਹੁਣ ਜਿਵੇਂ ਇੱਕ ਮਿਸਾਲ ਹੈ ਬੰਦਾ ਖਾਲਾ ਹੈ ਅੱਛਾ ਤੇ ਉਹਨੂੰ ਅਚਾਨਕ ਸੋਟ ਦੱਬਦੇ ਵੀ ਸਿਰੇ ਚੋਂ ਮਾਰ ਤਾਂ ਨਹੀਂ ਮਹਿੰਦਾ ਜੇ ਕੁਦਰਤ ਵਾਲਾ ਮਾਰੇ ਨਹੀਂ। ਅੱਛਾ, ਮੈਂ ਰੋਣਾ ਚਾਹੀਦਾ ਬੰਦੇ ਬਣੀ ਹੋਈ ਜੋ ਪਾਣੀ ਦਾ ਬੁਲਬੁਲਾ ਦਈਏ ਤੇ ਉਹ ਗੱਲ ਕਾਹਦੀ ਕਾਹਦੀ। ਅੱਛਾ, ਖਜੂਰ ਤੁਹਾਡੀ ਕਿੱਥੋਂ ਤਾਈ ਫਿਰੋਖਤ ਹੁੰਦੀ? ਕਿੱਥੋਂ ਕਿਹੜੇ ਕਿਹੜੇ ਸ਼ਹਿਰ ਤਾਈ? ਗੁਜਰਾਲੇ ਵੀ ਹੁੰਦੇ ਜੀ। ਅੱਛਾ, ਪਿੰਡੀ ਵੀ ਹੁੰਦੀ ਹੈ। ਅੱਛਾ, ਲਾਹੌਰ ਹੀ ਹੁੰਦੀ ਹੈ। ਠੀਕ, ਇਸ ਤੋਂ ਅੱਗਾਂ ਜਿਹਦੇ ਕੋਲ ਹੋਰ ਵਪਾਰੀ ਲੈ ਜਾਵੇ ਉਹ ਵੀ ਵੱਖਰੀ ਗੱਲ ਹੈ। ਜੰਗ, ਫੈਸਲਾਬਾਦ, ਗੁਜਰਾਤ, ਇਹਨਾਂ ਸਾਰੇ ਇਲਾਕੇ ਉਹ ਬਾ ਸਾਈ ਬਾ ਅਮੀਪੁਰ ਬੰਗਲੇ ਵੀ ਜਾਂਦੇ। ਅਮੀਪੁਰ ਬੰਗਲੇ ਥਾ ਅਮੀਪੁਰ ਬੰਗਲਾ ਸ਼ੇਖ ਖਾਨ ਸਵਾਲ ਹੈ।